यार में साथ भी लॉग को जी लाइक कमेंट सब्सक्राइब करें सब। या अली मदद रजब भाई बिस्मिल्लाह किया ये है जी साढ़े सैयद सरदार सैयद हैदर शाह बादशाह इन्हां दी दुआ दे नाल ही सब कुछ सानू पता होया अज असी जा रहे हैं लाहौर एक होर प्लान है अगर वो हो गया तो इंशाल्लाह वो भी तुहानू अज विखावांगे व्लॉग दे विच असी थोड़ा लेट हो गए उहदा मकसद ये वे कि किसी बंदे का इंतजार से वो थोड़ा लेट आया तो इस वजह तो असं हम चले हाँ तो इंशाला यह भी व्लॉग विखावे नाल सरप्राइज व्लॉग है पूरा वेखना ते पूरी सपोर्ट करनी है सानू क्योंकि तुहाडी सपोर्ट दे नाल ही असी जिहड़ा ना अगे वध सकने आ इंशाल्लाह हुण व्लॉग डेली व्लॉगिंग साडी होवेगी ऐ वेखो सिर्फ तुहाडी वजह तो असी यह व्लॉग फिर कर रहे हैं तो इंशाल्लाह व्लॉग तुसी नाल वेखो पूरा वेखो चलो मुर्शद बहो बाकी मौला सपोर्ट कर लो जी मुर्शद किन्नी देर नूं पहुंच जावांगे है सैयद की टाइम हो गया तकरीबन 8 बज गए बाबा जी ते बावेरी भी नाल है साडे मुर्शद तुसी बड़ा तैयार हो के हर चीज़ चाहते इन्नी इन्ना सानू नहीं जी होंगे जिन्ना बावेरी हर काम में तैयार हो गए मैं कित तैयार हो गया की किया कोई हर जगह तो तुम पेंट शर्ट सैयद पूरा तैयार हो गए होंगे ना नहीं मैं पूरा तैयार हो गया आंदा ही नहीं हैगा फिर की आंदा ही नहीं हैगा तै दसो जरा तुहाडे पेपर कदों ने पेपर 20 तारीख ने पहला लो ही इन्हों पेपर ने वेख लो है कोई पढ़ाई नहीं कोई चक्कर नहीं कोई चकार नहीं है जिन्हें जिन्हें पास होना है ना पढ़ पुढ़ लवो है बाबा जी दसो जरा आप पढ़ हाँ क्या हम अत तेल पवा लगे तो टेंकी फुल करवाऊँगा हेलो सोने टेंकी इन्हें चुल ही होंगे जो वेंदे होंगे ना बड़ा पता होना तो असं तकरीबन पहुँच जावे होर अद्धे घंटे तक तुम विखावे मुर्शद अद्धा सफर कर लिया थके तो नहीं अद्धा कितने किया अच्छा दो 3 किलोमीटर किया 3 किलोमीटर सफर किया जी साढ़े वालों की बर्बादी उत्थे जाके तुसी वेखोगे कि किवें होंदी है ठीक है ते आ भाई जी सानू वेख रहे ने कि असी पता नहीं की कर रहे हैं चलो जी तो मुर्शद छत्ती करो लो जी असं हम चलने अगे जा कर खाते हैं असी लाहौर पहुँच गए हाँ तो इस टाइम असी जड़ा ना हैदर भाई नूं फोन कर रहे हैं रजब भाई की जिम का एड्रैस पूछण वास्ते तो साढ़े मूँह तुसी देख सकते हो काफ़ी घटा पै गया साढ़े मूँह वास्ते क्योंकि बाइक ते सा सी ते फजल भाई नूं भी असा राबता कीता जिहड़े तुसी पिछले व्लॉग तुसा जिन्हां नूं वेख्या सी तो रजब भाई हुण सानू मिलदे ने कि नहीं उत्थे हैदर भाई नूं ते फोन कीता सी कि 11 बजे असी उत्थे ही होवांगे ते हुण वेहने आ जाके जिम ते तुहानूं विखाने आ हुण रजब भाई सानू मिलदे ने या नहीं उत्थे है ने भी कि नहीं क्योंकि जिहड़ा सानू टाइम उन्हां दित्ता सी उस टाइम ते पहुँच गए हाँ या होगा पिछा होगा नहीं उत्थे आ उत्थे जाके तुहानूं विखाने आ बावेर ही हुण फोन कर रहे ने ते हैदर भाई नूं तकरीबन असी 8 बजे फोन कीता सी
ਤੇ ਉਹਨਾਂ ਤੇ ਆਖਿਆ ਸੀ 11 ਵਜੇ ਤੱਕ ਤੁਸੀਂ ਆ ਜਾਇਆ ਜੇ। ਉਹ ਜੀ ਅਸੀਂ ਰਜਬ ਭਾਈ ਦੀ ਜਿਮ ਪਹੁੰਚ ਚੁੱਕੇ ਹਾਂ ਅਤੇ ਇਸ ਟਾਈਮ ਹੈਦਰ ਭਾਈ ਵੀ ਥੱਲੇ ਨੇ, ਰਜਬ ਭਾਈ ਵੀ ਇੱਥੇ ਨੇ ਅਤੇ ਅਸੀਂ ਉਹ ਮਿਲਦੇ ਨੇ ਅਤੇ ਅਸੀਂ ਉਹਨਾਂ ਨੂੰ ਮਿਲ ਕੇ ਅਤੇ ਫਿਰ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਂਦੇ ਹਾਂ। ਬੜੀ ਮੁਸ਼ਕਲ ਇਹਨਾਂ ਦਾ ਡਰੈਸ ਲਿਆ ਹੈਦਰ ਭਾਈ ਨੇ ਫੋਨ ਕਰਕੇ ਅਤੇ ਇਨਸ਼ਾਅੱਲਾ ਮਿਲ ਕੇ ਅਤੇ ਤੁਹਾਨੂੰ ਦੱਸਾਂਗੇ ਅੱਜ ਵੀ ਸਾਨੂੰ ਇਨਸ਼ਾਅੱਲਾ ਮਿਲਣ ਦੇ। ਹਾਂਜੀ ਬਾਬਾ ਜੀ ਪਹੁੰਚ ਗਿਆ ਫਿਰ ਹੁਣ ਹੈਦਰ ਭਾਈ ਜੀ ਕਾਲ ਕੀਤੀ ਹੈਦਰ ਭਾਈ ਟਰਨ ਨਹੀਂ ਕਰ ਰਿਹਾ। ਲਓ ਜੀ ਅੱਗੇ ਹੈਦਰ ਭਾਈ ਨੂੰ ਕਾਲ ਕੀਤੀ ਸੀ ਅਤੇ ਉਹ ਕਹਿ ਰਿਹਾ ਸਾਨੂੰ 11 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ, ਅਸੀਂ ਠੀਕ 11 ਵਜੇ ਉਹਨਾਂ ਦੇ ਟਾਈਮ 'ਤੇ ਪਹੁੰਚਣਾ ਅਤੇ ਹੋਰ ਵੀ ਬਹੁਤ ਬੰਦੇ ਖਲੋਤੇ ਨੇ ਇੱਥੇ ਜਿਮ ਅਤੇ ਬਾਹਰ। ਅਸੀਂ ਤੁਹਾਨੂੰ ਡਰੈਸ ਤਾਂ ਨਹੀਂ ਦੱਸ ਸਕਦੇ ਇਹਦੇ ਵਿੱਚ ਕਿਉਂਕਿ ਪ੍ਰਾਈਵੇਸੀ ਹੁੰਦੀ ਆ ਹਰ ਇੱਕ ਚੀਜ਼ ਦੀ ਅਤੇ ਫੈਮਲੀਆਂ ਵੀ ਆਈਆਂ ਨੇ ਇੱਥੇ ਮਿਲਣ ਦੇ ਜਿਮ ਤੋਂ ਬਾਹਰ, ਉਹਨਾਂ ਦੇ ਘਰ ਵੀ ਖਲੋਤੀਆਂ ਰਹਿੰਦੀਆਂ ਨੇ ਫੈਮਲੀਆਂ ਬਾਹਰ ਦਰਵਾਜ਼ੇ 'ਤੇ, ਹੁਣ ਵੀ ਆਈਆਂ ਨੇ ਇਨਸ਼ਾਅੱਲਾ ਜਾ ਕੇ ਅਸੀਂ ਜ਼ਰੂਰ। ਲਓ ਜੀ ਰਜਬ ਭਾਈ ਆ ਰਹੇ ਨੇ ਰਸਤੇ 'ਚ ਨੇ ਅਤੇ ਹੈਦਰ ਭਾਈ ਥੱਲੇ ਨੇ ਇਸ ਟਾਈਮ, ਹੈਦਰ ਭਾਈ ਨੂੰ ਮਿਲਣੇ ਆ ਨਾਲ ਸਾਡੇ ਬਸ ਭਾਈ ਵੀ ਨੇ ਥੱਲੇ ਜਿਹਨਾਂ ਸਾਨੂੰ ਸ਼ੋਟ ਆਊਟ ਦਿੱਤਾ ਸੀ ਆ ਰਹੇ 10-15 ਮਿੰਟਾਂ ਤੱਕ ਅਤੇ ਰਜਬ ਭਾਈ ਉੱਪਰ ਤੋਂ ਨਾਂਦੇ ਮੈਂ ਹੈਦਰ ਭਾਈ ਥੱਲੇ ਅਤੇ ਹੈਦਰ ਭਾਈ ਥੱਲੇ ਨੇ ਜਿਮ ਵਿੱਚ ਥੱਲੇ ਉਹ ਹੈ ਜਿਹੜਾ ਨਾ ਅਸੀਂ ਰਜਬ ਭਾਈ ਦੀ ਜਿਮ ਆ ਚੁੱਕੇ ਹਾਂ ਜੀ ਥੱਲੇ ਹੈਗਾ ਰਜਬ ਭਾਈ ਜੀ ਹੈਦਰ ਭਾਈ ਜੀ। ਹਾਂ ਕੀ ਹਾਲ ਜੀ ਤੋਂ? ਲਓ ਜੀ ਇਹ ਸਾਡੇ ਬਸ ਭਾਈ ਨੇ ਨਾ ਤੁਸੀਂ ਦੇਖਿਆ ਹੋਏਗਾ ਇਹਨਾਂ ਸਾਨੂੰ ਸ਼ੋਟ ਆਊਟ ਦਿੱਤਾ ਸੀ ਜਿਹਦੀ ਵਜ੍ਹਾ ਤੋਂ ਸਾਡਾ ਰਜਬ ਭਾਈ ਨੇ ਸਾਰੀ ਰਜਬ ਭਾਈ ਦੀ ਫੈਮਲੀ ਸਾਰਿਆਂ ਸਾਨੂੰ ਸਪੋਰਟ ਕੀਤਾ, ਬਸ ਭਾਈ ਨੇ ਵੀ ਕੀਤਾ ਸੋ ਭਾਈ ਨਾਲ ਆਏ ਹਾਂ ਅਸੀਂ ਮਿਲਣ ਫਿਰ ਦੁਬਾਰਾ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਆਏ ਕੋਈ ਮਸਲਾ ਨਹੀਂ ਯਾਰ ਮਾੜਾ ਫੜ ਸਾਹਿਬ ਕੋਈ ਸ਼ੋਟ ਆਊਟ ਦੇਣਾ। ਹਾਂ ਬਾਕੀ ਇਹ ਇੱਧਰ ਸਾਥ ਹੀ ਹੁੰਦੇ ਆ ਰਜਬ ਭਾਈ ਕੀ ਜਿਮ ਮੈਂ ਇਹ ਤੁਹਾਨੂੰ ਠੀਕ ਠਾਕ ਕਰਮ ਠੀਕ ਜਾ ਰਿਹਾ ਔਰ ਆਪ ਸੁਣਾਏ? ਅਲਹਮਦੁਲਿਲਾ ਅੱਲਾ ਦਾ ਸ਼ੁਕਰ। ਹੋਸਟਿੰਗ ਤਾਂ ਬੜਾ ਖਿੱਚ ਕੇ ਕੰਮ ਰੱਖਿਆ ਅੱਜ, ਹੋਸਟਿੰਗ ਬਸ ਮਜਬੂਰ ਕੀਆ ਇਸ ਨੂੰ ਬਸ ਤੋ ਕਰਨੀ ਨਹੀਂ ਸੀ ਵੈਸੇ, ਸਾਨੂੰ ਵੀ ਅੱਜ ਕੁਛ ਬੰਦੇ ਆ ਮਜਬੂਰ ਕੀਤਾ ਅਸੀਂ ਜਿਹੜੇ ਰਜਬ ਭਾਈ ਕੰਮ ਤੇ ਆ ਰਹੇ ਆਧੇ ਘੰਟੇ ਕਰ ਆਧੇ ਘੰਟੇ ਭਾਈ ਵੀ ਆ ਰਹੇ ਉਹਨਾਂ ਨੂੰ ਮਿਲ ਕੇ ਤੇ ਅਸੀਂ ਫਿਰ ਤੁਹਾਨੂੰ ਕਹਿੰਦੇ ਆ। ਵਧੀਆ ਹੈਦਰ ਭਾਈ ਹੁਣ ਬੱਚਿਆਂ ਨੂੰ ਸ਼ੋਟ ਆਊਟ ਵਗੈਰਾ ਦੇ ਰਹੇ ਨੇ ਸੈਯਦ ਬਾਦਸ਼ਾਹ ਨੇ ਇਹਨਾਂ ਦੇ ਕਰਮ ਨਾਲ ਹੀ ਸਾਡੇ ਚੈਨਲ ਤੇ ਜਿਹੜਾ ਨਾ ਉਹ 1K ਸਬਸਕ੍ਰਾਈਬਰ ਹੋਇਆ ਇਹਨਾਂ ਨੂੰ ਵੀ ਤੁਸੀਂ ਜਾਣਦੇ ਹੋ ਕਿ ਕਰਮ ਕਰਾਇਆ ਹੋ ਗਿਆ ਪਹਿਲੇ ਤਕਰੀਬਨ ਥਾ 300 ਸੈਯਦ ਬਾਦਸ਼ਾਹ ਵੀ ਨੇ ਸਾਡੇ ਤੇ ਜਿਹੜੇ ਸਾਡੇ ਤੋਂ ਜਲਣ ਵਾਲੇ ਲੋਕ ਨੇ ਉਹਨਾਂ ਜਲਦੇ ਹੀ ਰਹਿਣਾ ਹਸਦ ਕਰਦੇ ਰਹਿਣਾ ਸੈਯਦ ਉਹਨਾਂ ਵਾਸਤੇ ਇੱਕ ਦੋ ਜੁਮਲਾ ਕਾਮ ਸੈਯਦ ਬਾਦਸ਼ਾਹ ਨੇ ਜਿਹਨੇ ਇਹਨਾਂ ਦੀ ਰਿਸਪੈਕਟ ਨਹੀਂ ਨਾ ਕੀਤੀ ਹੈ ਉਹਨਾਂ ਸਭ ਤੋਂ ਸਾਡੀ ਵੀ ਨਹੀਂ ਕੀਤੀ ਅਸੀਂ ਮੁਰਸ਼ਦ ਤੁਹਾਡੇ ਨਾਲ ਯੂਰਾਨ ਹੈ ਇਮਰਾਨ ਲੋਕ ਕੇ ਨਾਮ ਸੇ ਯੂਰਾਨ ਇਮਰਾਨ ਕੇ ਨਾਮ ਸੇ ਇਸਕਾ ਚੈਨਲ ਹੈ ਹਮ ਕੋ ਜਿਤਨੇ ਵੀ ਬੰਦੇ ਦੇਖ ਰਹੇ ਹੈ ਨਾ ਤੋ ਪਲੀਜ਼ ਇਸਕੋ ਜਾ ਕੇ ਜਲਦੀ ਸੇ ਸਬਸਕ੍ਰਾਈਬ ਕਰੇ ਬਹੁਤ ਹੀ ਅੱਛੀ ਵੀਡੀਓ ਬਣਾਤਾ ਹੈ ਔਰ ਆਗੇ ਆਗੇ ਇਨਸ਼ਾਅੱਲਾ ਆਪਕੋ ਇੰਟਰਟੇਨ ਵੀ ਕਰੇਗਾ। ਅਗੇਨ ਮੀਟਅਪ ਹੋ ਗਿਆ ਸਾਡਾ ਰਜਬ ਭਾਈ ਦੇ ਨਾਲ ਅਸੀਂ ਸਪੈਸ਼ਲ ਯਾ ਅਲੀ ਮਦਦ ਰਜਬ ਭਾਈ ਬਿਸਮਿਲ੍ਲਾ ਕੀ ਹਾਲ ਚਾਲ ਬਹੁਤ ਸ਼ੁਕਰੀਆ ਆਪਦਾ ਆਪਕੀ ਆਡੀਅੰਸ ਨੇ ਹਮੇ ਪਿਆਰ ਵੀ ਕੀ ਹੈ ਸਭ ਕੁਛ ਕੀ ਹੈ ਸਬਸਕ੍ਰਾਈਬ ਵੀ ਮੇਰਾ 1K ਹੋ ਗਿਆ ਠੀਕ ਹੈ ਔਰ ਹਸਲ ਕਰਨ ਵਾਲੇ ਵੀ ਬਹੁਤ ਜ਼ਿਆਦਾ ਭਾਈ ਇਹ ਵੇਖੋ ਜੀ ਠੀਕ ਹੈ ਰਜਬ ਭਾਈ ਮਿਲ ਰਹੇ ਨੇ ਇੱਥੇ ਆਵਾਮ ਮਾਸ਼ਾਅੱਲਾ।
ਅੱਜ ਫਿਰ ਰਜੋ ਭਾਈ ਨੇ ਸਾਨੂੰ ਟਾਈਮ ਦਿੱਤਾ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕ ਹੋਵੇ, ਤੁਹਾਡੇ ਨਾਲ ਮਿਲੀਆਂ ਦੀ ਰਜੋ ਭਾਈ, ਅਤੇ ਉਸ ਤੋਂ ਬਾਅਦ ਬਹੁਤ ਹੀ ਪਿਆਰ ਕਰਦੇ ਨੇ ਆਪਣੇ ਬੰਦਿਆਂ ਨਾਲ, ਬਹੁਤ ਜ਼ਿਆਦਾ, ਕੋਈ ਐਟੀਟਿਊਡ ਨਹੀਂ, ਕੋਈ ਕੁਛ ਨਹੀਂ ਕਿ ਅਗਰ ਤੁਸੀਂ ਆਏ ਹੋ ਕਿ ਤੁਸੀਂ ਇਹਨਾਂ ਨੂੰ ਨਹੀਂ ਮਿਲ ਸਕਦੇ, ਤੁਸੀਂ ਸਾਰੇ ਮਿਲ ਸਕਦੇ ਹੋ ਰਜੋ ਭਾਈ ਦੀ ਜਿਹੜੀ ਜਿਹੜੀ ਫੈਮਿਲੀ ਹੈ, ਜਿਹੜਾ ਜਿਹੜਾ ਵੀ ਰਜੋ ਭਾਈ ਨਾਲ ਪਿਆਰ ਕਰਦਾ ਹੈ। ਹੈਦਰ ਭਾਈ ਨਾਲ ਆਏ ਹਾਂ, ਹੈਦਰ ਭਾਈ ਨੇ ਮਾਸ਼ਾਅੱਲਾ ਬਹੁਤ ਅੱਛੇ ਤਰੀਕੇ ਨਾਲ ਲਵਾਇਆ ਸਾਡੇ ਨਾਲ, ਗੱਲਬਾਤ ਕੀਤੀ ਹੈ ਬਹੁਤ ਪਿਆਰ ਨਾਲ, ਔਰ ਜਿਹੜੇ ਚੀਜ਼ ਸਾਨੂੰ ਵੇਖ ਕੇ ਜਿਹੜੇ ਸਾਨੂੰ ਵਲੋਗ ਸਾਡਾ ਨਹੀਂ ਨਾ ਵੇਖਣਾ ਚਾਹੁੰਦੇ ਉਹ ਰਜੋ ਭਾਈ ਨੂੰ ਨਹੀਂ ਵੇਖਣਾ, ਉਹ ਨਾ ਵੇਖਣ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ ਕਿ ਉਹ ਸਾਡੀ ਚੀਜ਼ ਵੀਡੀਓ ਵੇਖਣ ਔਰ ਵਾਰ ਵਾਰ ਥੱਲੇ ਕਮੈਂਟ ਕਰਨ। ਜਿਹਨੇ ਰਜੋ ਭਾਈ ਨੂੰ ਨਹੀਂ ਵੇਖਣਾ ਉਹ ਸਾਨੂੰ ਵੀ ਨਾ ਵੇਖੇ, ਜਿਹਨੇ ਕੋਈ ਐਸੀ ਤੁਹਾਨੂੰ ਕੋਈ ਅਸੀਂ ਨਹੀਂ ਪਾਬੰਦੀ ਲਾਉਂਦੇ ਕਿ ਸਾਨੂੰ ਵੇਖੋ ਔਰ ਵਾਰ ਵਾਰ ਰਜੋ ਭਾਈ ਦੇ ਵਲੋਗ ਵੇਖੋ। ਜਿਹੜੇ ਰਜੋ ਭਾਈ ਨਾਲ ਪਿਆਰ ਕਰਦੇ ਆ ਨਾ, ਯਕੀਨਨ ਕਰਦੇ ਆ ਰਹਿਣਾ, ਠੀਕ ਹੈ। ਮਾਈ ਮਾਮੇ ਜ਼ਮਾਨਾ ਵਾਲੇ ਇਸਲਾਮ ਤੁਹਾਨੂੰ ਤਾਂ ਕਿ ਅਮਰ ਨੇ ਵੀ ਹਾਲਤ ਵਾਸਤਾ ਰੱਖਣ ਜਿਸ ਹੋ ਰਹੀ ਮਾਨ ਤੱਕ ਤੁਸੀਂ ਜੀਓ, ਰਜੋ ਭਾਈ ਨੂੰ ਆਸ ਦਿੱਤਾ ਤੁਸੀਂ ਜ਼ਰੂਰ ਸਾਡੇ ਕੋਲ ਚੱਕਰ ਲਾਉਣਾ, ਠੀਕ ਇਨਸ਼ਾਅੱਲਾ ਜ਼ਰੂਰ ਦਾਵਤ, ਇਨਸ਼ਾਅੱਲਾ ਰਜੋ ਭਾਈ ਵੀ ਸਾਡੇ ਕੋਲ ਚੱਕਰ ਲਾਉਂਦੇ। ਸਭ ਦਾ ਸ਼ੁਕਰੀਆ ਜੀ, ਜਵਾਰ ਮੇ ਸਾਥ ਵੀ ਲੋਗ ਕੋ ਜੀ ਲਾਈਕ ਕਮੈਂਟ ਸਬਸਕ੍ਰਾਈਬ ਕਰੇ ਸਾਰੇ, ਥੈਂਕ ਯੂ ਸੋ ਮਚ ਜੀ। ਠੀਕ ਹੈ ਮਰਸ਼ਲ, ਠੀਕ ਓਕੇ ਜੀ, ਅਸੀਂ ਲੋ ਜੀ ਹੈਦਰ ਭਾਈ ਨੇ ਆਖਦੇ ਸਾਨੂੰ ਇਨਸ਼ਾਅੱਲਾ ਜ਼ਰੂਰ ਆਉਂਦਾ ਸਾਡੇ ਕੋਲ, ਇਹ ਪੱਕੀ ਹੈ ਠੀਕ ਹੈ ਇਨਸ਼ਾਅੱਲਾ ਅਸੀਂ ਰਜਮ ਭਾਈ ਨੂੰ ਮਿਲਦੇ ਹਾਂ ਮਾਸ਼ਾਅੱਲਾ, ਅਤੇ ਉਹਨਾਂ ਨੂੰ ਇਨਵਾਈਟ ਵੀ ਕੀਤਾ ਦਾਵਤ, ਅਤੇ ਇਨਸ਼ਾਅੱਲਾ ਤਾਲਾ ਆਉਣ ਦੇ, ਅਤੇ ਇਨਸ਼ਾਅੱਲਾ ਅਸੀਂ ਜਾ ਕੇ ਤੁਹਾਨੂੰ ਉਹ ਵੀ ਕਲਿੱਪ ਪਾਉਣੇ ਹਾਂ ਅਤੇ ਵਲੋਗ ਸਾਨੂੰ ਜ਼ਰੂਰ ਵੇਖਣੇ ਹੈ। ਕੁਛ ਬੰਦਿਆਂ ਵਾਸਤੇ ਅਸੀਂ ਫਿਰ ਵਲੋਗ ਉਹ ਧਿਆਨ ਨਾਲ ਵੇਖਿਆ ਜੀ, ਹਾਂਜੀ ਹਾਂਜੀ ਰਜਮ ਭਾਈ ਜੀ ਤੋਂ ਆਉਣ ਦੇ, ਉਸ ਬੰਦਿਆਂ ਨੂੰ ਬੁਲਾਉਣਾ ਜੀ ਇਨਸ਼ਾਅੱਲਾ। ਰਜਮ ਭਾਈ ਕਮਿੰਗ ਸੋਨ, ਜਲਦ ਆ ਰਹੇ ਨੇ, ਜਲਦ ਆ ਰਹੇ, ਸਰਪ੍ਰਾਈਜ਼ ਵੀ ਇੱਕ ਹਿਸਾਬ ਦਾ, ਇਹ ਕਿਹੜਾ ਸਰਪ੍ਰਾਈਜ਼ ਹੈ ਲੋ ਜੀ, ਸਰਪ੍ਰਾਈਜ਼ ਸਰਪ੍ਰਾਈਜ਼ ਕੋਈ ਨਹੀਂ। ਅੱਜ ਅਸੀਂ ਹੈਦਰ ਭਾਈ ਨੂੰ ਕਾਲ ਕੀਤੀ ਸੀ ਅਤੇ ਕੁਛ ਬੰਦੇ ਨਾਰਾਜ਼ ਨੇ ਕਿ ਤੁਸੀਂ ਸਾਨੂੰ ਨਹੀਂ ਦੱਸਦੇ, ਤੁਸੀਂ ਇਕੱਲੇ ਟੁਰ ਜਾਂਦੇ ਹੋ, ਉਹਨਾਂ ਵਾਸਤੇ ਹੀ ਅਸਾਂ ਇਨਵਾਈਟ ਕੀਤਾ ਹੈਦਰ ਭਾਈ ਨੂੰ, ਰਜਮ ਭਾਈ ਨੂੰ। ਦੇਖੋ ਉਹ ਜਿੱਦਣ ਸਾਨੂੰ ਟਾਈਮ ਦੇਣ ਦੇ, ਉਸ ਦਿਨ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਮਿਲਾਵਾਂਗੇ, ਜਿਹੜੇ ਜਿਹੜੇ ਸਾਨੂੰ ਫੋਨ ਕਰ ਰਹੇ ਨੇ, ਉੱਦਣ ਦੇ ਮੈਸੇਜਸ ਕਰ ਰਹੇ ਨੇ ਕਿ ਰਜਮ ਭਾਈ ਨਾਲ ਸਾਨੂੰ ਮਿਲਾ ਦਿਓ, ਪਲੀਜ਼ ਮਿਲਵਾ ਦਿਓ, ਅਸੀਂ ਉਹਨਾਂ ਨੂੰ ਮਿਲਵਾਵਾਂਗੇ ਜਦੋਂ ਉਹਨਾਂ ਕੋਲ ਟਾਈਮ ਹੋਏਗਾ। ਹੈਦਰ ਭਾਈ ਨਾਲ ਗੱਲ ਹੋ ਗਈ ਸਾਡੀ, ਜਿੱਦਣ ਰੋਜ਼ਿਆਂ ਤੋਂ ਬਾਅਦ, ਈਦ ਤੋਂ ਬਾਅਦ ਜਿਹੜਾ ਨਾ ਇਨਸ਼ਾਅੱਲਾ ਸਾਡੇ ਜਦੋਂ ਵੀ ਉਹਨਾਂ ਕੋਲ ਟਾਈਮ ਹੋਇਆ ਤੁਹਾਡੇ ਨਾਲ ਜ਼ਰੂਰ ਮਿਲਾਵਾਂਗੇ, ਕਿਉਂ ਹਾਂਜੀ ਇਨਸ਼ਾਅੱਲਾ। ਕੈਸਾ ਲੱਗਿਆ ਤੁਹਾਨੂੰ ਅੱਜ ਵੀ ਮੀਟਅਪ ਕਰਕੇ ਬਾਬਾ ਜੀ? ਯੈਸ ਹੋ ਗਿਆ, ਬੰਦੇ ਆਉਂਦੇ ਨੇ ਕਿ ਜੀ ਸਾਡੇ ਸੈਯਦ ਸਰਦਾਰ ਨੇ, ਸੈਯਦ ਹੈਦਰ ਸ਼ਾਹ ਸਾਡਾ ਉਹਨਾਂ ਦੇ ਨਾਲ ਜਿਹੜਾ ਥੋੜ੍ਹਾ ਜਿਹਾ ਗੱਲਾਂ ਕਿ ਉਹਨਾਂ ਦੇ ਨਾਲ ਪਿਆਰ ਮੁਹੱਬਤ ਹੈ ਸਾਡੀ, ਔਰ ਉਹਨਾਂ ਹੀ ਸਾਨੂੰ ਰਜਮ ਭਾਈ ਦੇ ਨਾਮ ਮਿਲਵਾਇਆ। ਉਸ ਦਿਨ ਵੀ ਉਹਨਾਂ ਦੇ ਜ਼ਰੀਏ ਹੀ ਅਸੀਂ ਮਿਲੇ ਸਾਂ, ਅੱਜ ਵੀ ਅਸੀਂ ਹੈਦਰ ਭਾਈ ਦੇ ਜ਼ਰੀਏ ਹੀ ਜਿਮ 'ਤੇ ਆਏ ਹਾਂ। ਕੋਈ ਵੀ ਬੰਦਾ ਡਰੈਸ ਨਹੀਂ ਦੱਸਦਾ ਹੈ, ਕੋਈ ਵੀ ਬੰਦਾ ਡਰੈਸ ਨਹੀਂ ਦੱਸਦਾ ਹੈ, ਨਾ ਉਹਨਾਂ ਦੇ ਘਰ ਦਾ, ਨਾ ਉਹਨਾਂ ਦੀ ਜਿਮ ਦਾ, ਕੋਈ ਬੰਦਾ ਡਰੈਸ ਨਹੀਂ ਦੱਸਦਾ। ਔਰ ਜਿਹੜਾ ਜਿਹੜਾ ਬੰਦਾ ਮੇਰੇ ਕੋਲੋਂ ਡਰੈਸ ਪੁੱਛ ਰਿਹਾ ਨਾ, ਸੋਰੀ ਯਾਰ, ਉਹਨਾਂ ਡਰੈਸ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਸਾਨੂੰ ਮਨਾ ਕੀਤਾ ਗਿਆ, ਔਰ ਪ੍ਰਾਈਵੇਸੀ ਦੇ ਸਕਦੇ, ਪਰਸਨਲ ਨੰਬਰ ਵੀ ਨਹੀਂ ਅਸੀਂ ਦੇ ਸਕਦੇ। ਹਾਂ ਅਸੀਂ ਮਿਲਵਾ ਸਕਦੇ ਹਾਂ, ਉਹ ਜ਼ਰੂਰ ਤੁਹਾਨੂੰ ਮਿਲਵਾਵਾਂਗੇ, ਠੀਕ ਹੈ। ਜਿਹੜੇ ਵਲੌਗ ਨਹੀਂ ਨਾ ਦਿੰਦੇ ਉਹ ਜ਼ਰਾ ਧਿਆਨ ਨਾਲ ਵੇਖਣ ਵਲੌਗ, ਔਰ ਰਜਮ ਭਾਈ ਅੱਗੇ ਆ ਕੇ ਨਹੀਂ ਜਿਹੜਾ ਨਹੀਂ ਬਣਾਉਣ ਵੇਂਦਾ, ਤੁਸੀਂ ਪਰਸਕੂਨ ਰਹੋ, ਜਿਹੜਾ ਹਸਦ ਕਰਦਾ ਗਲੀ ਤੁਹਾਨੂੰ ਟਿਚਕਰਾਂ ਕਰਦੇ ਉਹਨੂੰ ਕਰਨ ਦਿਓ, ਉਹਨਾਂ ਦੀ ਉਹਨੇ ਰਜਮ ਭਾਈ ਆ ਗਿਆ ਨਹੀਂ ਕਿ ਜਿੰਨਾ ਸਾਰੀ ਜ਼ਿੰਦਗੀ ਕੁਛ ਨਹੀਂ ਕਰ ਕੀਤਾ, ਉਹ ਸਿਰਫ ਗੱਲਾਂ ਕਰਦੇ ਅਤੇ ਉਹਨਾਂ ਨੂੰ ਕਰਨ ਦਿਆ ਕਰੋ ਬਾਬਾ ਜੀ, ਤੁਸੀਂ ਇਗਨੋਰ ਕਰੋ ਉਹਨਾਂ ਨੂੰ, ਠੀਕ ਹੈ। ਅਤੇ ਬਾਕੀ ਅਸੀਂ ਹੁਣ ਜਾਂਦੇ ਹਾਂ ਅਤੇ ਤੁਹਾਨੂੰ ਅੱਗੇ ਵੀ ਵਹਾਉਂਦੇ ਹਾਂ।